कोविड 19 अपडेट ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਵਾਸੀਆਂ ਦਾ ਸਵਾਗਤ ਹੈ। ਜਦੋਂ ਅਸੀਂ ਅੱਜ ਕੋਵਿਡ ਬਾਰੇ ਗੱਲ ਕਰ ਰਹੇ ਹਾਂ ਤਾਂ ਕੋਵਿਡ 19 ਦੀ ਸਿਚੁਏਸ਼ਨ ਕਾਫੀ ਖਰਾਬ ਹੋ ਚੁੱਕੀ ਹੈ। ਜਨਵਰੀ ਤੇ ਫਰਵਰੀ ਮਹੀਨਿਆਂ ਦੇ ਵਿੱਚ ਕੇਵਲ 1 ਤੋਂ ਲੈ ਕੇ 4 ਕੇਸ ਡੇਲੀ ਪੋਜ਼ਿਟਿਵ ਆ ਰਹੇ ਸੀ, ਹੁਣ 50 ਦੇ ਆਸ-ਪਾਸ ਡੇਲੀ ਪੋਜ਼ਿਟਿਵ ਕੇਸ ਆਣੇ ਸ਼ੁਰੂ ਹੋ ਗਏ। ਇਹ ਤੋਂ ਸਪਸ਼ਟ ਹੁੰਦਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੋਵਿਡ ਦੀ ਸੈਕਿੰਡ ਵੇਵ ਸਟਾਰਟ ਹੋ ਚੁੱਕੀ ਹੈ। ਖਤਰੇ ਵਾਲੀ ਗੱਲ ਇਹ ਹੈ ਕਿ ਸਾਡੇ ਆਮ ਨਾਗਰਿਕਾਂ ਦੇ ਵਿੱਚ ਇਹ ਭਾਵਨਾ ਜਾ ਚੁੱਕੀ ਹੈ ਕਿ ਕੋਵਿਡ ਖਤਮ ਹੋ ਗਿਆ। ਜੋ ਅਸੀਂ ਪਹਿਲਾਂ ਸੋਸ਼ਲ ਡਿਸਟੈਂਸਿੰਗ ਦੇ ਨਾਮਸ ਫਾਲੋ ਕਰਦੇ ਸੀ ਉਹ ਹੁਣ ਬੰਦ ਹੋ ਗਏ। ਅਸੀਂ ਕੁਝ ਉਪਰਾਲਾ ਕੀਤਾ ਹੈ ਸਾਡੇ ਸਿਵਲ ਸਰਜਨ ਸਾਹਿਬ ਨੇ ਕਿ ਕੁਝ ਪ੍ਰਚਾਰ ਦੇ ਲਈ ਵਹੀਕਲ ਡਿਪਿਊਟ ਕੀਤੇ ਨੇ ਜਿਹੜੇ ਕਿ ਸ਼ਹਿਰਾਂ 'ਚ ਕਰ ਰਹੇ ਨੇ, ਅਤੇ ਅੱਜ ਮੈਂ ਇਸ ਮਾਧਿਅਮ ਦੇ ਰਾਹੀਂ ਵੀ ਆਪ ਸਭ ਨੂੰ ਅਪੀਲ ਕਰਦਾ ਕਿ ਸੋਸ਼ਲ ਡਿਸਟੈਂਸਿੰਗ ਦੇ ਜੋ ਨਿਯਮ ਨੇ, ਮੂੰਹ 'ਤੇ ਮਾਸਕ ਪਾ ਕੇ ਰੱਖੋ, ਹੱਥਾਂ ਨੂੰ ਸੈਨੇਟਾਈਜ਼ ਕਰੋ, 6 ਫੁੱਟ ਦੀ ਦੂਰੀ ਬਣਾ ਕੇ ਰੱਖੋ, ਭੀੜ ਭਾੜ ਵਾਲੀ ਜਗ੍ਹਾ 'ਤੇ ਨਾ ਜਾਓ, ਜਿਹੜੇ ਬੰਦਿਆਂ ਨੂੰ ਕੋਈ ਬਿਮਾਰੀਆਂ ਨੇ, ਕੋ ਮੋਰਬਿਡ ਨੇ, ਉਹ ਬਿਲਕੁਲ ਹੀ ਘਰੋਂ ਨਿਕਲਣਾ ਅਵੋਇਡ ਕਰੋ। ਕਿਉਂਕਿ ਜਿਹੜੀ ਸੈਕਿੰਡ ਵੇਵ ਆਈ ਹੈ ਇਹਦੇ ਵਿੱਚ ਜਿਹੜੀ ਸਟ੍ਰੇਨ ਹੈ ਵਾਇਰਸ ਦੀ ਉਹ ਥੋੜ੍ਹੀ ਜ਼ਿਆਦਾ ਘਾਤਕ ਹੈ। ਦੇਖਿਆ ਇਹ ਗਿਆ ਕਿ 3 ਜਾਂ 4 ਦਿਨ ਵਿਅਕਤੀ ਜਿਹੜਾ ਕੋਵਿਡ ਪੋਜ਼ਿਟਿਵ ਆਉਂਦਾ ਕਾਫੀ ਠੀਕ ਰਹਿੰਦਾ, ਪਰ ਉਸ ਤੋਂ ਬਾਅਦ ਅਚਾਨਕ 1 ਦਿਨ ਦੇ ਵਿੱਚ ਹਾਲਤ ਖਰਾਬ ਹੁੰਦੀ ਅਤੇ ਸ਼ਾਮ ਤੱਕ ਡੈਥ ਹੋ ਜਾਂਦੀ। ਲੰਗਸ ਦੇ ਉੱਪਰ ਇਹਦਾ ਬਹੁਤ ਸੀਰੀਅਸ ਇੰਪੈਕਟ ਆ ਰਿਹਾ। ਸੋ ਇੱਕ ਤਾਂ ਮੈਂ ਇਹ ਅਪੀਲ ਕਰਦਾ ਕਿ ਅਸੀਂ ਸਾਰੇ ਜੋ ਸਾਡੇ ਪੁਰਾਣੇ ਸਿਸਟਮ ਅਸੀਂ ਸਿੱਖੇ ਸੀਗੇ ਪਿਛਲੇ 6 ਮਹੀਨੇ ਤੋਂ, ਸੋਸ਼ਲ ਡਿਸਟੈਂਸਿੰਗ ਦੇ ਨਾਮ ਜੋ ਫਾਲੋ ਕਰੀਏ, ਖਾਸ ਤੌਰ 'ਤੇ ਪਾਰਟੀਆਂ ਦੇ ਵਿੱਚ, ਸ਼ਾਦੀ ਵਿਆਹ ਦੇ ਵਿੱਚ ਜਾਂ ਹੋਰ ਜਿਹੜੀ ਸੋਸ਼ਲ ਗੈਦਰਿੰਗਸ ਨੇ ਜਾਂ ਧਾਰਮਿਕ ਗੈਦਰਿੰਗਸ ਹੋ ਰਹੀਆਂ ਨੇ, ਉਹਨਾਂ ਵਿੱਚ ਅਸੀਂ ਇਸ ਗੱਲ ਦੀ ਪਾਲਣਾ ਯਕੀਨੀ ਬਣਾਈਏ। ਜਿਹੜੇ ਲੋਕ ਬਿਮਾਰ ਨੇ, ਜਿਨ੍ਹਾਂ ਨੂੰ ਕੋਈ ਇੱਦਾਂ ਦੀ ਡਿਜ਼ੀਜ਼ ਹੈ, ਉਹ ਜ਼ਿਆਦਾ ਪ੍ਰੀਕੋਸ਼ਨ ਲੈਣ। ਇਹਦੇ ਨਾਲ ਨਾਲ ਸਾਡੇ ਇੱਥੇ ਵੈਕਸੀਨ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ, ਹੁਣ ਤੱਕ 15,015 ਲੋਕਾਂ ਨੇ ਇਹਦਾ ਟੀਕਾ ਲਗਵਾ ਲਿਆ। ਜਿੰਨੇ ਵਿਅਕਤੀਆਂ ਦੀ ਉਮਰ 60 ਸਾਲ ਤੋਂ ਵੱਧ ਹੈ ਅਤੇ ਪਲੱਸ 45 ਸਾਲ ਤੋਂ ਲੈ ਕੇ 60 ਸਾਲ ਦੇ ਦੌਰਾਨ ਜਿਹੜੇ ਵਿਅਕਤੀਆਂ ਨੂੰ ਕੋਈ ਬਿਮਾਰੀ ਹੈ, ਉਹਨਾਂ ਦਾ ਮੁਫਤ ਇੰਜੈਕਸ਼ਨ ਜਿਹੜਾ ਹੈ ਲੱਗ ਰਿਹਾ। ਕਿਸੇ ਵੀ ਸਰਕਾਰੀ ਹਸਪਤਾਲ ਜਾ ਕੇ ਆਪਾਂ ਇੰਜੈਕਸ਼ਨ ਲਗਵਾ ਸਕਦੇ ਹਾਂ। ਜੇਕਰ ਤੁਸੀਂ ਸਰਕਾਰੀ ਹਸਪਤਾਲ ਨਹੀਂ ਜਾਣਾ ਚਾਹੁੰਦੇ ਤਾਂ ਗੁਰਦਾਸਪੁਰ ਦੇ ਵਿੱਚ ਵੀ ਅਸੀਂ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਇਹ ਵੈਕਸੀਨ ਮੁਹੱਈਆ ਕਰਾਈ ਹੈ, ਉੱਥੇ 2.5 ਰੁਪਏ ਦਾ ਸ਼ੁਲਕ ਦੇ ਕੇ ਤੁਸੀਂ ਇਹ ਵੈਕਸੀਨ ਲਗਵਾ ਸਕਦੇ ਹੋ। ਇਹ ਵੈਕਸੀਨ ਲਗਵਾਉਣ ਤੋਂ 14 ਦਿਨ ਤੋਂ ਬਾਅਦ ਇਹਦੇ ਐਂਟੀਬਾਡੀਜ ਬਣਨੇ ਸ਼ੁਰੂ ਹੋ ਜਾਂਦੇ ਨੇ। ਵੈਕਸੀਨ ਬਿਲਕੁਲ ਸੇਫ ਹੈ, ਮੈਂ ਖੁਦ ਆਪ ਲਗਵਾਈ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੁੰਦਾ। ਔਰ ਇਹਦਾ ਬੈਨੀਫਿਟ ਇਹ ਹੈ ਕਿ ਜੇਕਰ ਵੈਕਸੀਨ ਲਗਵਾਉਣ ਤੋਂ ਕੋਵਿਡ ਹੁੰਦਾ ਵੀ ਹੈ ਤਾਂ ਉਹਦਾ ਕੋਈ ਘਾਤਕ ਅਸਰ ਨਹੀਂ ਹੁੰਦਾ, ਖਾਂਸੀ ਜ਼ੁਕਾਮ ਵਾਂਗੂ ਹੋਏਗਾ ਤਾਂ ਠੀਕ ਹੋ ਜਾਏਗਾ। ਸੋ ਕੋਵਿਡ ਦੀ ਵੈਕਸੀਨ ਸਾਡੇ ਕੋਲ ਆ ਚੁੱਕੀ ਹੈ, ਮੈਂ ਸਾਰਾ ਜ਼ਿਲ੍ਹਾ ਵਾਸੀ ਨੂੰ ਅਪੀਲ ਕਰਦਾ ਕਿ ਜਿਹੜੇ ਐਲੀਜੀਬਲ ਨੇ ਉਹ ਜਾ ਕੇ ਆਪਣੀ ਵੈਕਸੀਨ ਤੁਰੰਤ ਲਵਾਓ। ਜਿੱਥੇ ਤੱਕ ਕੋਵਿਡ ਦੇ ਮਰੀਜ਼ਾਂ ਦੀ ਗੱਲ ਹੈ, ਅਸੀਂ ਹੁਣ ਤੱਕ 4,04,997 ਸੈਂਪਲ ਲੈ ਚੁੱਕੇ ਹਾਂ। ਉਹਨਾਂ 'ਚੋਂ 8,854 ਲੋਕ ਪੋਜ਼ਿਟਿਵ ਆਏ ਨੇ, 2,618 ਸਾਡੇ ਸੈਂਪਲ ਦੀ ਰਿਪੋਰਟ ਪੋਜ਼ਿਟਿਵ ਪੈਂਡਿੰਗ ਹੈ। ਟੈਸਟਿੰਗ ਪਰ ਮਿਨਟ ਸਾਡੀ 2,38,000 ਹੈ। ਇਸ ਵੇਲੇ ਜੋ ਪੇਸ਼ੈਂਟ ਨੇ, ਜ਼ਿਲ੍ਹਾ ਹੋਸਪਿਟਲ ਗੁਰਦਾਸਪੁਰ 'ਚ 4 ਪੇਸ਼ੈਂਟ ਨੇ, ਸਬ ਡਿਵੀਜ਼ਨ ਹੋਸਪਿਟਲ ਬਟਾਲਾ 'ਚ 1 ਪੇਸ਼ੈਂਟ ਹੈ, 59 ਪੇਸ਼ੈਂਟ ਇੱਦਾਂ ਦੇ ਨੇ ਜਿਹੜੇ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਨੇ ਪਰ ਉਹ ਬਾਹਰ ਜ਼ਿਲ੍ਹੇ ਦੇ ਵਿੱਚ ਹੈਗੇ ਹੈ, ਔਰ 328 ਪੇਸ਼ੈਂਟ ਇਸ ਵੇਲੇ ਆਪਣੇ ਹੋਮ ਆਈਸੋਲੇਸ਼ਨ 'ਚ। ਇਹ ਬਹੁਤ ਵੱਡਾ ਅੰਕੜਾ ਹੈ, ਪਹਿਲਾਂ ਇਹ ਸਾਡੀ ਗਿਣਤੀ 30-40-50 ਦੀ ਰਹਿ ਗਈ ਸੀ, ਅਤੇ 79 ਪੇਸ਼ੈਂਟ ਐਸੇ ਨੇ ਜਿਹੜੇ ਕਿ ਠੀਕ ਹੋ ਗਏ ਨੇ ਪਰ ਉਹਨਾਂ ਨੂੰ ਇੱਕ ਹਫ਼ਤੇ ਵਾਸਤੇ ਹੋਰ ਪ੍ਰੀਕੋਸ਼ਨਰੀ ਹੋਮ ਆਈਸੋਲੇਸ਼ਨ ਰਹਿਣ ਲਈ ਕਿਹਾ ਗਿਆ। ਸਾਡੇ ਜਿਹੜੇ ਐਕਟਿਵ ਕੇਸ ਨੇ ਉਹ ਤਕਰੀਬਨ 450 ਦੇ ਆਸ ਪਾਸ ਚਲੇ ਗਏ ਨੇ, ਜਿਹੜਾ ਕਿ ਇੱਕ ਬਹੁਤ ਵੱਡਾ ਅੰਕੜਾ ਹੈ। ਜਦੋਂ ਗੁਰਦਾਸਪੁਰ ਦੇ ਵਿੱਚ ਬਹੁਤ ਜ਼ਿਆਦਾ ਪੀਕ ਵੀ ਸੀਗੀ, ਉਸ ਵੇਲੇ ਵੀ ਸਾਡੇ ਐਕਟਿਵ ਕੇਸ 1,000 ਦੇ ਆਸ ਪਾਸ ਸੀਗੇ, ਅੱਜ ਅਸੀਂ ਅੱਧ 'ਚ ਪਹੁੰਚ ਚੁੱਕੇ ਹਾਂ। ਇਸ ਲਈ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਕੋਵਿਡ 19 ਦਾ ਧਿਆਨ ਰੱਖੋ। ਇਸ ਵੇਲੇ ਜਿਹੜੀ ਸੈਕਿੰਡ ਵੇਵ ਆਈ ਹੈ ਇਹ ਬਹੁਤ ਖਤਰਨਾਕ ਹੈ, ਪੂਰੀਆਂ ਪ੍ਰੀਕੋਸ਼ਨਸ ਲਵੋ। ਮੈਂ ਆਪਣੀ ਵੈਕਸੀਨ ਲਗਵਾਈ ਹੈ, ਮੈਂ ਫਿਰ ਵੀ ਉਹਦੀ ਪ੍ਰੀਕੋਸ਼ਨਾਂ ਪੂਰੀਆਂ ਲੈ ਰਿਹਾ। ਮੈਨੂੰ ਆਸ ਹੈ ਕਿ ਆਪਾਂ ਆਪਣੀ ਸਿਹਤ ਦੀ ਰਾਖੀ ਕਰਾਂਗੇ, ਜੋ ਵਿਅਕਤੀ ਐਲੀਜੀਬਲ ਨੇ
ਉਹ ਆਪਣਾ ਇੰਜੈਕਸ਼ਨ ਲਗਵਾਉਣ, ਜਿਹੜੇ ਲੋਕ ਅਜੇ ਐਲੀਜੀਬਲ ਨਹੀਂ ਹੈਗੇ ਹੈ ਉਹ ਆਪਣਾ ਡਿਸਟੈਂਸ, ਸੋਸ਼ਲ ਡਿਸਟੈਂਸਿੰਗ ਧਿਆਨ ਰੱਖਣ ਅਤੇ ਗੱਲ ਕਰਨ। ਇਹਦੇ ਨਾਲ ਨਾਲ ਅਸੀਂ ਪੰਜਾਬ ਸਰਕਾਰ ਦੀ ਇੱਕ ਸਕੀਮ ਹੈ ਜਿਹਦੇ 'ਚ ਅਸੀਂ 5 ਲੱਖ ਤੱਕ ਦਾ ਬੀਮਾ ਮੁਫਤ ਮਿਲ ਰਿਹਾ। ਇੱਕ ਆਯੁਸ਼ਮਾਨ ਭਾਰਤ ਦਾ ਕਾਰਡ ਬਣਦਾ, ਉਹਦੇ 'ਚ ਕਾਫੀ ਸਾਰੇ ਵਪਾਰੀ ਕਵਰਡ ਨੇ, ਕਿਸਾਨ ਕਵਰਡ ਹੈ, ਜਿਹੜੇ ਸਾਡੇ ਗਰੀਬ ਲੋਕ ਨੇ ਚਾਹੇ ਉਹ ਜਾਤੀ ਦੇ ਆਧਾਰ 'ਤੇ ਜਾਂ ਵੈਸੇ, ਉਹ ਸਾਰੇ ਕਵਰਡ ਨੇ। ਤਕਰੀਬਨ 70% ਲੋਕ ਜਿਹੜੇ ਉਹਦੇ 'ਚ ਕਵਰਡ ਹੈਗੇ ਆ। ਅਤੇ ਉਹਨਾਂ ਦਾ ਜਿਹੜਾ ਕਾਰਡ ਦਾ ਬਣਾਉਣ ਦਾ ਕੰਮ ਚੱਲ ਰਿਹਾ, ਸਾਡੇ ਤਕਰੀਬਨ 3,000 ਕਾਰਡ, 2,500 ਤੋਂ 3,000 ਕਾਰਡ ਰੋਜ਼ ਬਣ ਰਹੇ ਨੇ। ਇਹ ਬਹੁਤ ਘੱਟ ਗਿਣਤੀ ਹੈ। ਸਾਡਾ ਟੀਚਾ ਇਹ ਹੈ ਕਿ 10,000 ਤੋਂ ਵੱਧ ਕਾਰਡ ਬਣਨ। ਇਹ ਕਾਰਡ ਬਣਾਉਣ ਦਾ ਕੰਮ ਸਾਡੇ ਤਕਰੀਬਨ 200 ਟੀਮਾਂ ਕਰ ਰਹੀਆਂ ਨੇ। ਜਿੰਨੇ ਸੇਵਾ ਕੇਂਦਰ ਨੇ ਸਾਰਿਆਂ 'ਚ ਕਾਰਡ ਬਣ ਰਹੇ ਨੇ। ਤੁਸੀਂ ਆਪਣਾ ਆਧਾਰ ਕਾਰਡ ਜਾਂ ਰਾਸ਼ਨ ਕਾਰਡ ਲੈ ਕੇ ਜਾਓ, ਤੁਹਾਡਾ ਕਾਰਡ ਬਣੇਗਾ। ਔਰ ਇਹਦੇ ਨਾਲ ਨਾਲ ਸਾਡੇ ਪਿੰਡਾਂ 'ਚ ਸਾਡੇ CSC ਕਮਿਊਨਿਟੀ ਸਰਵਿਸ ਸੈਂਟਰ ਹੁੰਦੇ ਨੇ, ਵਿਲੇ ਲੈਵਲ ਐਂਟਰਪ੍ਰਨਰ ਵੀ ਕਿਹਾ ਜਾਂਦਾ, ਉਹ ਵੀ ਕਾਰਡ ਬਣਾ ਰਹੇ ਨੇ। ਕੇਵਲ 30 ਰੁਪਏ ਦਾ ਸ਼ੁਲਕ ਲੈਂਦੇ ਨੇ, ਉਹ 'ਚ ਬਣ ਰਹੇ ਆ, ਮੰਡੀਆਂ 'ਚ ਵੀ ਬਣ ਰਿਹਾ ਹੈਗਾ। ਸੋ ਮੈਂ ਸਾਰੇ ਨਾਗਰਿਕਾਂ ਨੂੰ ਅਪੀਲ ਕਰਾਂਗਾ ਕਿ ਤੁਹਾਡੇ ਕੋਲ ਲਿਸਟਾਂ ਵੀ ਜਾ ਰਹੀਆਂ ਨੇ, ਆਪਣੇ ਆਪਣੇ ਕਾਰਡ ਬਣਾਓ। ਇਸ ਕਾਰਡ ਦਾ ਬੈਨੀਫਿਟ ਬਹੁਤ ਹੈ, ਕੋਈ ਘਰ 'ਚ ਬਿਮਾਰੀ ਆ ਜਾਂਦੀ ਹੈ ਤਾਂ 5 ਲੱਖ ਤੱਕ ਦਾ ਬੀਮਾ ਸਾਨੂੰ ਇਹ 'ਚ ਫ੍ਰੀ ਮਿਲਦਾ। 21 ਮਾਰਚ ਨੂੰ ਅਸੀਂ ਛੋਟਾ ਘੱਲੂਘਾਰਾ ਵਿਖੇ ਸਾਡੇ ਜਿਹੜੇ ਆਜ਼ਾਦੀ ਦੇ ਘੁਲਾਟੀਏ ਨੇ ਉਹਨਾਂ ਦਾ ਸਨਮਾਨ ਕਰਾਂਗੇ, ਔਰ ਉੱਥੇ ਉਹਨਾਂ ਨੂੰ ਸਮਰਪਿਤ ਅਸੀਂ ਛੋਟਾ ਜਿਹਾ ਕੀਰਤਨ ਦਰਬਾਰ ਵੀ ਲਗਾਵਾਂਗੇ, ਕਿਉਂਕਿ ਸਾਡੇ ਸ਼ਹੀਦਾਂ ਦੀ ਥਾਂ ਹੈਗੀ ਹੈ। ਉੱਥੇ ਮੈਂ ਸੱਦਾ ਦਿੰਦਾ, ਉੱਥੇ ਵੀ ਅਸੀਂ ਪਹੁੰਚੀਏ। ਔਰ ਸਾਡਾ ਜਿਹੜਾ ਵੀਕਲੀ ਟੂਰ ਹੈ, ਇੱਕ ਗੁਰਦਾਸਪੁਰ ਤੋਂ ਚੱਲਦਾ ਔਰ ਇੱਕ ਬਟਾਲੇ ਤੋਂ ਚੱਲਦਾ, ਉਹ ਵੀ ਚੱਲ ਰਿਹਾ, ਉਹਦੇ 'ਚ ਵੀ ਯੋਗਦਾਨ ਪਾਈਏ। ਇਹਦੇ ਨਾਲ ਨਾਲ ਜਿਹੜੇ ਸਾਡੇ ਅਨਇੰਪਲਾਇਡ ਯੂਥ ਹੈ, ਜੇਕਰ ਉਹ ਆਪਣਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਆਈਡੀਆ ਹੈਗਾ ਪਰ ਉਹਨਾਂ ਨੂੰ ਪੈਸੇ ਦੀ ਘਾਟ ਹੈ, ਤਾਂ ਅਸੀਂ ਉਹਨਾਂ ਨੂੰ ਜਿਹੜੀ 10 ਲੱਖ ਦਾ ਜਿਹੜਾ ਲੋਨ ਹੈ ਬਿਨਾਂ ਕਿਸੇ ਗਰੰਟੀ ਤੋਂ ਦਵਾਉਣ ਨੂੰ ਤਿਆਰ ਹਾਂ। ਜੋ ਬੈਂਕ ਦੀਆਂ ਫਾਰਮੈਲਿਟੀਆਂ ਨੇ ਉਹਨੂੰ ਪੂਰਾ ਕਰਨ ਦੇ ਵਾਸਤੇ ਅਸੀਂ ਵਿਲੇਜ ਲੈਵਲ ਐਂਟਰਪ੍ਰਨਰ ਟ੍ਰੇਨਡ ਕੀਤੇ ਨੇ, 54 ਲੋਕ ਨੇ ਸਾਡੇ ਇੰਪਲਾਇਮੈਂਟ ਬਿਊਰੋ 'ਚ, ਸ਼੍ਰੀ ਪੁਰਸ਼ੋਤਮਲਾਲ ਜੀ ਡਿਸਟ੍ਰਿਕਟ ਇੰਪਲਾਇਮੈਂਟ ਆਫਿਸਰ ਨੇ। ਤੁਸੀਂ ਉਹਨਾਂ ਕੋਲ ਕਿਸੇ ਵੀ ਦਫ਼ਤਰ ਵਾਲੇ ਦਿਨ ਜਾ ਕੇ ਆ ਸਕਦੇ ਹੋ, ਆ ਕੇ ਆਪਣੀ ਨਾਂ ਦੱਸੋ, ਆਪਣਾ ਐਡਰੈਸ ਦੱਸ ਦਿਓ, ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ ਉਹ ਦੱਸ ਦਿਓ। ਉਸ ਤੋਂ ਬਾਅਦ ਸਾਰਾ ਜਿਹੜਾ ਕੰਮ ਹੈ ਉਹ ਵਿਲੇਜ ਲੈਵਲ ਐਂਟਰਪ੍ਰੀਨਰ ਨੇ ਕਰਕੇ ਦੇਣਾ। ਇੱਕ ਅਸੀਂ ਵੈਬਸਾਈਟ ਤਿਆਰ ਕਰਾਈ ਹੈ, PSBLoan59Minutes.com, ਉਹ ਸਾਰਾ ਕੁਛ ਔਨਲਾਈਨ ਹੁੰਦਾ ਹੈ। ਤੁਹਾਨੂੰ ਬੈਂਕਾਂ ਵਿੱਚ ਜਾ ਕੇ ਪਰੇਸ਼ਾਨ ਨਹੀਂ ਹੋਣਾ ਪਏਗਾ, ਤੁਹਾਡੀ ਜਿਹੜੀ ਪ੍ਰਪੋਜ਼ਲ ਹੈ ਬੈਂਕ 'ਚ ਪਾਸ ਕਰਾ ਕੇ ਦਿੱਤੀ ਜਾਏਗੀ, ਉਹ ਤੁਹਾਡਾ ਕੰਮ ਸ਼ੁਰੂ ਕਰਵਾਇਆ ਜਾਏਗਾ। ਸੋ ਉਹਦੇ ਵਿੱਚ 10 ਲੱਖ ਦਾ ਜਿਹੜਾ ਲੋਨ ਹੈ ਉਹਦੇ 'ਤੇ ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਗਰੰਟੀ ਦੇਣ ਦੀ ਲੋੜ ਨਹੀਂ ਹੈ। ਤੁਹਾਡਾ ਪੁਰਾਣਾ ਬਸ ਟਰੈਕ ਰਿਕਾਰਡ ਕਲੀਨ ਚਾਹੀਦਾ, ਕੋਈ ਲੋਨ ਦਾ ਡਿਫਾਲਟ ਨਹੀਂ ਚਾਹੀਦਾ। ਜੇਕਰ ਉਸ ਤੋਂ ਵੱਡੀ ਪ੍ਰਪੋਜ਼ਲ ਹੈ ਅਸੀਂ ਉਹਦੇ 'ਚ ਵੀ ਮਦਦ ਕਰ ਰਹੇ ਹਾਂ, ਭਾਵੇਂ 1 ਕਰੋੜ ਦੀ ਹੈ, ਭਾਵੇਂ 10 ਕਰੋੜ ਦੀ ਹੈ, ਭਾਵੇਂ 20 ਕਰੋੜ ਦੀ ਹੈ, ਉਹ ਵੀ ਮੈਂ ਅਪੀਲ ਕਰਾਂਗਾ ਕਿ ਜਿਨ੍ਹਾਂ ਨੇ ਲੈਣੀ ਹੈ ਸਹੂਲਤ ਉਹ ਵੀ ਲੈ ਸਕਦੇ ਨੇ। ਸਾਡੇ ਜਿਹੜੇ ਜ਼ਿਲ੍ਹਾ ਇੰਪਲਾਇਮੈਂਟ ਬਿਊਰੋ ਦੇ ਵਿੱਚ ਸੰਪਰਕ ਉਹ ਕਰ ਸਕਦੇ ਨੇ। ਸੋ ਮੈਂ ਇਹੀ ਆਸ ਕਰਦਾ ਕਿ ਜਿਵੇਂ ਹੁਣ ਕੋਵਿਡ ਦੀ ਬਿਮਾਰੀ ਹੋਰ ਤੇਜ਼ੀਆਂ ਦੁਆਰਾ ਫੈਲ ਰਹੀ ਹੈ, ਅਸੀਂ ਫਿਰ ਦੁਬਾਰਾ ਤਿਆਰ ਹੋ ਕੇ ਇਹ ਤੋਂ ਬਚਣ ਦੀ ਕੋਸ਼ਿਸ਼ ਕਰਾਂਗੇ, ਔਰ ਆਪਣਾ ਜਿਹੜਾ ਇੰਜੈਕਸ਼ਨ ਹੈ ਆਪਣੀ ਵਾਰੀ ਦੇ ਉੱਪਰ ਜ਼ਰੂਰ ਲਗਵਾਉਣ ਦੀ ਖੇਚਲ ਕਰਾਂਗੇ। ਜੈ ਹਿੰਦ, ਬਹੁਤ ਬਹੁਤ ਧੰਨਵਾਦ।